ਜਲੰਧਰ ਵਿੱਚ ਤੀਆਂ ਦੀ ਲੋਹੜੀ ਮਨਾਈ ਗਈ। ਇਸ ਮੌਕੇ ਤੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਮੁੱਖ ਮਹਿਮਾਨ ਤੌਰ ਤੇ ਪੁੱਜੇ। ਇਸ ਸਮਾਰੋਹ ਵਿੱਚ ਸਕੂਲੀ ਵਿਦਿਆਰਥਣਾਂ ਨੇ ਰੰਗਾਰੰਗ ਪ੍ਰੋਗਰਾਮ ਪੇਸ਼ ਕੀਤਾ। ਇਸ ਮੌਕੇ ਤੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਅਤੇ ਅੰਮ੍ਰਿਤਪਾਲ ਸਿੰਘ ਲੂਥਰਾ ਨੇ ਕਿਹਾ, ਆਫ ਸਿਵਲ ਲਾਈਨ ਜਲੰਧਰ, ਮੈਂ ਉਹਨਾਂ ਨੂੰ ਮੁਬਾਰਕਬਾਦ ਦਿੰਦਾ, ਪ੍ਰੈਜ਼ੀਡੈਂਟ ਸਾਹਿਬ ਨੂੰ ਤੇ ਸਾਰੇ ਮੈਂਬਰਸ ਨੂੰ, ਜਿਨ੍ਹਾਂ ਨੇ ਬੜਾ ਅੱਛਾ ਉਪਰਾਲਾ ਕੀਤਾ ਔਰ ਬੜਾ ਅੱਛਾ ਇਹ ਇੱਕ ਮੁੱਦਾ ਲਿਆ। ਜਿਹੜੇ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ, ਜਿਹਦੀ ਕਿ ਸਾਡੇ ਸਮਾਜ ਦੇ ਵਿੱਚ ਬਹੁਤ ਲੋੜ ਹੈ। ਰੋਟਰੀ ਜਿਹੜਾ ਇੰਟਰਨੈਸ਼ਨਲ ਹੈ, ਇਹਦਾ ਪਹਿਲਾਂ ਹੀ ਬੜਾ ਵਿਰਸਾ, ਬਹੁਤ ਡੀਪ ਅਤੇ ਬੜਾ ਰੈਵਰਡ ਹੈ। ਅਤੇ ਮੈਂ ਇੱਥੇ ਆ ਕੇ ਮੈਨੂੰ ਬੜਾ ਅੱਛਾ ਮਹਿਸੂਸ ਹੋਇਆ, ਜੋ ਪ੍ਰਾਪਤੀਆਂ ਇਸ ਕਲੱਬ ਦੀਆਂ ਸੁਣੀਆਂ। ਤਾਂ ਮੈਂ ਆਸ ਕਰਦਾ ਕਿ ਇਸੇ ਤਰ੍ਹਾਂ ਆਪਾਂ ਜਿਹੜਾ ਰੋਟਰੀ ਇੰਟਰਨੈਸ਼ਨਲ ਦੀ ਸਪਿਰਿਟ ਹੈ, ਉਹਨੂੰ ਸਮਾਜ ਸੇਵਾ ਦੇ ਕੰਮਾਂ ਦੇ ਵਿੱਚ ਲਾਵਾਂਗੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਏਰੀਏ ਨੂੰ, ਸਾਡੇ ਸਮਾਜ ਨੂੰ ਹੋਰ ਵੀ ਸਹਾਇਤਾ ਮਿਲਦੀ ਰਹੇਗੀ। ਔਰ ਮੈਂ ਆਪਣੇ ਵੱਲੋਂ ਅਰਦਾਸ ਕਰਦਾ ਪਰਮਾਤਮਾ ਨੂੰ, ਇਹਨਾਂ ਨੂੰ ਹੋਰ ਤਾਕਤ ਦੇਵੇ ਕਿ ਉਹ ਇਸ ਸੁਸਾਇਟੀ ਦੀ ਅਪਲਿਫਟਮੈਂਟ ਵਾਸਤੇ ਹੋਰ ਵੀ ਬਿਹਤਰ ਕੰਮ ਕਰ। ਮੈਂ ਦੱਸਣਾ ਚਾਹਾਂਗਾ ਕਿ ਅੱਜ ਅਸੀਂ ਹਰ ਸਾਲ ਦੀ ਤਰ੍ਹਾਂ ਧੀਆਂ ਦੀ ਲੋਹੜੀ ਸੈਲੀਬ੍ਰੇਟ ਕਰ ਰਹੇ ਹਾਂ। ਇਤਿਹਾਸ ਗਵਾ ਰਿਹਾ ਜੀ, ਪੰਜਾਬ ਦੇ ਵਿੱਚ ਜਾਂ ਪੰਜਾਬ ਤੋਂ ਬਾਹਰ ਵੀ ਮੁੰਡਿਆਂ ਦੀ ਲੋਹੜੀ ਹਰ ਕੋਈ ਮਨਾਉਂਦਾ। ਅਸੀਂ ਪਿਛਲੇ 7 ਸਾਲ ਤੋਂ ਇੱਕ ਰੋਟਰੀ ਕਲੱਬ ਜਲੰਧਰ ਸਿਵਲ ਲਾਈਨ ਉਪਰਾਲਾ ਕਰ ਰਹੇ ਹਾਂ। ਅਸੀਂ ਸਪੈਸ਼ਲੀ ਧੀਆਂ ਦੀ ਲੋਹੜੀ ਮਨਾਈ ਦੀ ਹੈ। ਅੱਜ ਸਪੈਸ਼ਲੀ CP ਸਾਹਿਬ ਆਏ ਸੀਗੇ, ਕਮਿਸ਼ਨਰ ਆਫ ਪੁਲਿਸ ਭੁੱਲਰ ਸਾਹਿਬ, ਐਂਡ ਅਸੀਂ ਅੱਜ ਵੀ ਕੁੜੀਆਂ ਵਾਸਤੇ ਸਪੈਸ਼ਲੀ ਇੱਕ ਪ੍ਰੋਜੈਕਟ ਕੀਤਾ ਹੈ, ਜਿਹਦੇ ਤਹਿਤ ਅਸੀਂ 100 ਬੱਚਿਆਂ ਨੂੰ ਉਹਨਾਂ ਦੀ ਸਕੂਲ ਡਰੈਸਿਸ ਜਿਹੜੀਆਂ ਹੈਗੀਆਂ ਨੇ, ਸਲਵਾਰ ਸੂਟ, ਉਹਨਾਂ ਦਾ ਜਿਹੜਾ ਡਰੈਸ ਮਟੀਰੀਅਲ ਐਂਡ ਆਲ ਦਾ ਥਿੰਗਸ, ਉਹ ਅਸੀਂ ਬੱਚਿਆਂ ਨੂੰ ਪ੍ਰੋਵਾਈਡ ਕਰ ਰਹੇ ਹਾਂ। ਨਾਲ ਹੀ ਨਾਲ ਅਸੀਂ ਜਿਹੜੇ 10 ਬੱਚੇ ਨੇ ਗਰਲਸ ਸਕੂਲ ਦੀਆਂ, ਲੋੜਵੰਦ ਬੱਚੇ ਜਿਨ੍ਹਾਂ ਕੋਲ ਸਕੂਲ ਦੀ ਫੀਸ ਵੀ ਨਹੀਂ ਦਿੱਤੀ ਜਾ ਸਕਦੀ, 6th ਕਲਾਸ ਤੋਂ ਲੈ ਕੇ 12th ਕਲਾਸ ਤੱਕ ਦੇ ਬੱਚਿਆਂ ਦੀ ਅਸੀਂ ਜਿਹੜੀ ਹੈ ਫੀਸ ਸਾਰਾ ਸਾਲ ਦੀ ਰੋਟਰੀ ਕਲੱਬ ਆਫ ਜਲੰਧਰ ਸਿਵਲ ਲਾਈਨਸ ਦੇ ਰਿਹਾ। ਅਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਥਰੂ ਆਊਟ ਦੀ ਲਾਈਫ ਉਹਨਾਂ ਦੀ ਪੜ੍ਹਾਈ, ਚਾਹੇ ਬੱਚੇ ਨੇ ਵਕਾਲਤ ਕਰਨੀ ਜਾਂ ਇੰਜੀਨੀਅਰਿੰਗ ਕਰਨੀ ਜਾਂ ਕੁਛ ਵੀ ਕਰਨੀ, ਪਰ ਬੱਚਾ ਜੇ ਪੜ੍ਹਨ 'ਚ ਲਾਏ ਕੇ ਪਰ ਘਰ ਦੀ ਮਜਬੂਰੀਆਂ ਕਰਕੇ ਜੇ ਫੀਸ ਨਹੀਂ ਦੇ ਸਕਦਾ, ਤਾਂ ਰੋਟਰੀ ਕਲੱਬ ਜਲੰਧਰ ਸਿਵਲ ਲਾਈਨਸ ਉਹਨਾਂ ਦੀ ਪੂਰੀ ਫੀਸ ਤਾਂ ਉਮਰ ਵਾਸਤੇ ਦੇਵੇਗਾ। ਇਹਦੇ ਨਾਲ ਹੀ ਮੈਂ ਸਾਰਿਆਂ ਨੂੰ ਲੋਹੜੀ ਦੀਆਂ ਅਤੇ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਵਾਂ। ਅਤੇ ਨਾਲ ਹੀ ਮੈਂ ਦੱਸਣਾ ਚਾਹਾਂਗਾ ਕਿ ਕੋਈ ਵੀ ਸ਼ਖਸ ਰੋਟਰੀ ਕਲੱਬ ਜਲੰਧਰ ਸਿਵਲ ਲਾਈਨਸ ਨਾਲ ਜੇ ਜੁੜਨਾ ਚਾਹਵੇ ਅੱਛੇ ਕੰਮ ਵਾਸਤੇ, ਤਾਂ ਸਾਡੇ ਨਾਲ ਜੁੜ ਸਕਦਾ। ਇਸ ਮੌਕੇ 'ਤੇ ਰੰਗਾਰੰਗ ਪ੍ਰੋਗਰਾਮ ਵੀ ਪੇਸ਼ ਕੀਤਾ ਗਿਆ।